ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਅਪਡੇਟਸ ਮਿਲਦੀਆਂ ਰਹਿਣ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਿਓ। ਹਰਿਆਣਾ ਦੇ ਪੰਚਕੂਲਾ ਜ਼ਿਲ੍ਹੇ ਦੇ ਬਰਵਾਲਾ 'ਚ ਪੋਲਟਰੀ ਫਾਰਮਾਂ 'ਚ ਕਰੀਬ 1 ਲੱਖ ਦੇ ਕਰੀਬ ਮੁਰਗੀਆਂ ਦੀ ਮੌਤ ਦੇ ਨਾਲ ਪ੍ਰਦੇਸ਼ ਦਾ ਪੋਲਟਰੀ ਉਦਯੋਗ ਵੀ ਸਹਿਮ ਗਿਆ ਹੈ। ਪ੍ਰਦੇਸ਼ ਦੇ ਸਭ ਤੋਂ ਵੱਡੇ ਮੁਰਗੀ ਪਾਲਣ ਹੱਬ ਪੰਚਕੂਲਾ ਜ਼ਿਲ੍ਹੇ ਦੇ ਬਰਵਾਲਾ ਦੇ ਪੋਲਟਰੀ ਫਾਰਮਸ 'ਚ ਬੀਤੇ ਕੁਝ ਦਿਨਾਂ 'ਚ ਕਰੀਬ 1 ਲੱਖ ਮੁਰਗੀਆਂ ਦੀ ਮੌਤ ਮਗਰੋਂ ਹਫੜਾ ਦਫੜੀ ਵਾਲਾ ਮਾਹੌਲ ਬਣ ਗਿਆ ਹੈ। ਮੁਰਗੀਆਂ 'ਚ ਬਰਡ ਫਲੂ ਫੈਲਣ ਕਾਰਨ ਪ੍ਰਦੇਸ਼ ਦੇ ਹੋਰ ਹਿੱਸਿਆਂ ਦੇ ਪੋਲਟਰੀ ਉਦਯੋਗ 'ਚ ਖੌਫ ਹੈ। ਹਾਲਾਂਕਿ ਇਹਨਾਂ ਮੁਰਗੀਆਂ ਦੀ ਮੌਤ ਕਿਸ ਵਜ੍ਹਾ ਕਰਕੇ ਹੋਈ ਹੈ ਪਤਾ ਨਹੀਂ ਲੱਗ ਸਕਿਆ ਹੈ। ਪਰ ਦੇਸ਼ ਦੇ ਹੋਰ ਸੂਬਿਆਂ ਵਿੱਚ ਵੱਡੀ ਗਿਣਤੀ 'ਚ ਪੰਛੀ ਮ੍ਰਿਤਕ ਮਿਲੇ ਹਨ। ਜਾਂਚ ਮਗਰੋਂ ਬਰਡ ਫਲੂ ਦੀ ਪੁਸ਼ਟੀ ਹੋਣ ਨਾਲ ਹਰਿਆਣਾ ਦੇ ਵਿੱਚ ਵੀ ਬਰਡ ਫਲੂ ਦਾ ਖਦਸ਼ਾ ਲਹਿਰਾਉਣ ਲੱਗ ਗਿਆ ਹੈ। ਇਸ ਦੇ ਤਹਿਤ ਪੋਲਟਰੀ ਫਾਰਮਾਂ ਅਤੇ ਮੁਰਗੀ ਖਾਨੇ ਦੇ ਨੇੜੇ ਤੇੜੇ ਬਾਇਓ ਸੇਫਟੀ ਵਧਾ ਦਿੱਤੀ ਗਈ ਹੈ ਅਤੇ ਉੱਥੇ ਹੀ ਦਵਾਈ ਦਾ ਛਿੜਕਾਅ ਵੀ ਕੀਤਾ ਗਿਆ ਹੈ। ਪੰਚਕੂਲਾ ਦੇ ਰਾਏਪੁਰ ਰਾਣੀ ਬਰਵਾਲਾ ਖੇਤਰ ਦੇ ਵਿੱਚ ਕਰੀਬ 150 ਪੋਲਟਰੀ ਫਾਰਮ ਹਨ। ਦੂਜੇ ਪਾਸੇ ਜੀਂਦ ਜ਼ਿਲ੍ਹਾ ਵੀ ਪੋਲਟਰੀ ਹੱਬ ਮੰਨਿਆ ਜਾਂਦਾ ਹੈ। ਜ਼ਿਲ੍ਹੇ ਦੇ ਵਿੱਚ ਕਰੀਬ 500 ਤੋਂ ਜ਼ਿਆਦਾ ਪੋਲਟਰੀ ਫਾਰਮ ਹਨ ਜਿਸ 'ਚ 70 ਲੱਖ ਤੋਂ ਵਧੇਰੇ ਮੁਰਗੀਆਂ ਪਾਲੀਆਂ ਜਾਂਦੀਆਂ ਹਨ। ਇਸ ਤੋਂ ਇਲਾਵਾ 80 ਮੁਰਗੀ ਖਾਨੇ ਹਨ। ਇਹਨਾਂ 'ਚ ਅਜਿਹੀਆਂ ਮੁਰਗੀਆਂ ਨੂੰ ਰੱਖਿਆ ਜਾਂਦਾ ਹੈ ਜੋ ਅੰਡੇ ਦਿੰਦੀਆਂ ਹਨ। ਤੇ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜ਼ਿਲ੍ਹੇ ਦੇ ਪੋਲਟਰੀ ਉਦਯੋਗ ਰੋਜ਼ਾਨਾ ਕਰੀਬ 10 ਕਰੋੜ ਰੁਪਏ ਦਾ ਕਾਰੋਬਾਰ ਕਰਦੇ ਹਨ ਅਤੇ ਇੱਥੇ ਜੇਕਰ ਹੁਣ ਮੁਰਗੀਆਂ ਦੀ ਮੌਤ ਹੁੰਦੀ ਹੈ ਤਾਂ ਉਸ ਦੇ ਨਾਲ ਇਹਨਾਂ ਦੇ ਉਦਯੋਗ ਦੇ ਵਿੱਚ ਵੀ ਅਤੇ ਇਹਨਾਂ ਦੀ ਆਮਦਨ ਦੇ ਵਿੱਚ ਵੀ ਕਾਫੀ ਜ਼ਿਆਦਾ ਫਰਕ ਪਵੇਗਾ। ਪਰ ਫਿਲਹਾਲ ਇਹ ਕਾਫੀ ਵੱਡੀ ਅਪਡੇਟ ਹੈ। ਇਸ ਅਪਡੇਟ ਨੂੰ ਦੇਖਣ ਤੋਂ ਬਾਅਦ ਤੁਸੀਂ ਆਪਣੇ ਕਮੈਂਟਸ ਕੀ ਦੇਣਾ ਚਾਹੁੰਦੇ ਹੋ, ਆਪਣੇ ਵੱਲੋਂ ਆਪਣੇ ਕਮੈਂਟਸ ਜ਼ਰੂਰ ਦੇਣਾ। ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਅਪਡੇਟਸ ਮਿਲਦੀਆਂ ਰਹਿਣ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਿਓ।